जे माँ बोली भुल जाओगे तो कखा वांगू रुल जाओगे, ये तो तुसी सुनिया ही होना है। अज कल दी नौजवान पीढ़ी ते बच्चे माँ बोली नू भुलते जा रहे हैगे आ, होर भाषावां नू जिहड़ा अपना रहे आ। इत्थे तजिंदर सिंह साडे नाल मौजूद ने, पंजाब दे वक्ख वक्ख कोने च जिहड़ा सैकल दे उपर जा रहे ने ते पंजाबी माँ बोली दा प्रचार कर रहे, ताकि नौजवान बच्चे जिहड़े हैगे ने उह जिहड़ा माँ बोली नू जिहड़ा उहदे पिछे लगे रहन, अपनी माँ बोली नू जिहड़ा ना भुल्लण। तजिंदर सिंह मानसा दे हैगे ने रहण वाले, तो इन्होंने 10 फरवरी तो यात्रा शुरू की हैगी है। 21 फरवरी नू पंजाबी माँ बोली दिवस जिहड़ा हैगा वा भाषावां दा, उत्थे जाके जिहड़ा इन्होंने खत्म करनी हैगी है। गलबात करदे आं सर, तुसीं कदों शुरू की हैगी है ते क्यों शुरू की हैगी है? ये यात्रा पंजाबी माँ बोली चेतनता फैलाउण दे लई 10 फरवरी नू शुरू की है, जो तकरीबन 21 फरवरी तक चलेगी। उस दिन कौमांतरी माँ बोली दिहाड़ा गा, तो उस दिन जिहड़े वख वख देश आ वो अपनी अपनी माँ बोली लई कार्ज कर रहे होने। मैं चाहुंदा सी कि उस दिन पंजाबी सुते ना रह जाण, सो इसलिए मैं वख वख जिलों च जाके पंजाबी माँ बोली दी लोक लहर बनाउण दे लई हरेक स्कूल जाके, सत्थां च जाके, बस अड्डिया च जाके, गुरु घरां च जाके, इत्थों तक कि होर भी जिन्ने साडे धार्मिक अदारे आ, चाहे वह मस्जिदां होण, चाहे वह चर्च होवे, चाहे वह मंदिर होण, क्योंकि पंजाबी माँ बोली सब दी सांझी आ। सो मैं हर एक जगह पर जाके पंजाबी माँ बोली का प्रचार कर रहा। ये लोड़ क्यों पई? क्योंकि अज का समा यह है कि जोड़े साडे बच्चे आ जो साडा जिहड़ा आने वाला भविख आ वह माँ बोली नू भुलदा जा रहा है। असी देखते हैं कि जिहड़े भी बच्चे बोल रहे आ अजकल जां लिख रहे आ वह अंगहीन भाषा लिख रहे आ, जेकर अंग्रेजी भी लिखते तो अंगहीन शब्द लिखते, यानी कि एक एक दो दो भाषावां दे शब्द लैके। सो इस करके जेकर तुसीं अंग्रेजी भी सीखते हो, मेरी बेनती है सारे नौजवानों, जेकर अंग्रेजी भी सीखते हो तो पूरा व्याकरण नाल शुद्ध अंग्रेजी सीखो, जेकर हिंदी सीखते हो तो शुद्ध हिंदी सीखो। मैं बच्चों कई बार पढ़ा रहा हूँ तो बच्चे कहें कि सर इसने मेरी ढूई पे मारा, यानी कि वह 3-4 भाषावां दे शब्द बोल जाते हैं। सो इस करके मैं पंजाबी माँ बोली के प्रचार करने के लिए, शुद्ध पंजाबी सिखाने के लिए, तो सोहनी पंजाबी सिखाने के लिए, अक्षरों की बनावट सिखाने के लिए बच्चों तो हरेक जिले जा रहा, तो हर एक स्कूल जा रहा गा। किवें प्रचार कर रहे हैगे तुसीं? मैं इस दे विच महारनी रखी हुई अपने एक झोले दे विच, ते उस झोले दे विच जो फिर मैं जिन्ने बस अड्डे आउंदे रस्ते विच उत्थे मैं महारनी बन दांगा। महारनी दे विच जिन्नी भी आवाज़ है हर एक अक्षर की वह लिखी हुई है, ते इस दे नाल नाल जिहड़े स्कूल आउंदे रस्ते च उन्हां च मैं अक्षरां दी बनावट बारे गल कर दांगा। इत्थे मैं अपनी जिहड़ी फट्टी है उस दे विच महारनी लिखी हुई है। इह जदों मैं सत्थां च दिखाउणा तां बजुर्ग इस नूं देख के रोण लग जांदे आ, कहिंदे कि साडा तूं विरसा याद करा दित्ता। इहदे अगे 35 लिखी हुई आ, इस दे नाल सारियां लगां मात्रां लिखियां हुई आ, ते साडे जिन्ने देसी महीने ने उह सारे लिखे हुए आ। सो स्कूलां दे विच अक्षरां दी बनावट बारे गल हुंदी आ, पंजाबी भाषा दी शुद्धता बारे गल हुंदी आ, ते जिन्ने बस अड्डे आ रहे आ, सत्थां रही आ, उत्थे महारनी वड्डी जा रही है वड्डी गिणती दे विच जी। ਤੁਹਾਨੂੰ ਕੀ ਲੋੜ ਪੈ ਗਈ ਜਿਹੜੀ ਹੈ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਕਰਨ ਦੀ? ਤੁਹਾਨੂੰ ਕੀ ਲੱਗਦਾ ਕਿ ਬੱਚੇ ਨੌਜਵਾਨ ਮਾਂ ਬੋਲੀ ਦੇ ਉਖੜਦੇ ਜਾ ਰਹੇ ਹੈਗੇ ਆਪਣੀ ਮਾਂ ਬੋਲੀ ਤੋਂ, ਕਿ ਦੂਜੀਆਂ ਭਾਸ਼ਾਵਾਂ ਨੂੰ ਜਿਹੜਾ ਅਪਣਾ ਰਹੇ ਆ? ਬਿਲਕੁਲ, ਮੈਂ 2015 ਦੇ ਜਦੋਂ ਨਤੀਜੇ ਦੇਖਦਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ, ਤਕਰੀਬਨ 1,00,000 ਬੱਚਾ 10ਵੀਂ ਅਤੇ 12ਵੀਂ 'ਚ ਫੇਲ ਹੋ ਜਾਂਦਾ ਗਾ, ਜਦੋਂ ਕਿ ਅੰਗਰੇਜ਼ੀ ਦਾ ਨਤੀਜਾ ਇਸ ਤੋਂ ਵਧੀਆ ਆਉਂਦਾ ਗਾ। ਤਾਂ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਬੱਚੇ ਪੰਜਾਬੀ 'ਚੋਂ 33 ਨੰਬਰ ਵੀ ਨਹੀਂ ਲਿਜਾ ਸਕਦੇ, ਜਦੋਂ ਕਿ ਬੱਚੇ ਦੇ ਯਾਦ ਸਾਰਾ ਕੁਝ ਹੁੰਦਾ ਗਾ। ਜਦੋਂ ਬੱਚੇ ਨੂੰ ਤੁਸੀਂ ਪੰਜਾਬੀ ਦੀ ਕਿਤਾਬ ਦੇ ਦਿਓ ਤਾਂ ਉਸ ਪਹਿਲੇ ਦਿਨ ਹੀ ਪੰਜਾਬੀ ਦੀ ਕਿਤਾਬ ਚੱਕਦਾ, ਸਭ ਤੋਂ ਪਹਿਲਾਂ ਉਹਨੂੰ ਸੌਖੀ ਲੱਗਦੀ ਆ, ਉਹ ਸਾਰੀਆਂ ਕਹਾਣੀਆਂ ਕਵਿਤਾਵਾਂ ਸਾਰੀਆਂ ਪੜ੍ਹਦਾ, ਤਾਂ ਉਸਦੇ ਉੱਤਰ ਵੀ ਉਸਦੇ ਯਾਦ ਹੁੰਦੇ ਆ। ਜੇਕਰ ਉਸ ਨੂੰ ਪੁੱਛ ਲਓ ਵੀ ਇਸਦਾ ਉੱਤਰ ਕੀ ਹੈ ਤਾਂ ਉਹ ਯਾਦ ਉਹਦੇ ਉੱਤਰ ਦੇ ਦੇਗਾ। ਪਰ ਸਮੱਸਿਆ ਕਿੱਥੇ ਹੁੰਦੀ ਹੈ ਕਿ ਉਹ ਲਿਖਣੀ ਨਹੀਂ ਜਾਣਦਾ, ਬੱਚਿਆਂ ਨੂੰ ਪਤਾ ਨਹੀਂ ਕਿ ਜੱਜੇ ਦੇ ਝੱਜੇ 'ਚ ਫਰਕ ਕੀ ਹੈ, ਗੱਗੇ ਦੇ ਘੱਗੇ 'ਚ, ਬੱਬੇ ਦੇ ਭੱਬੇ 'ਚ, ਅਤੇ ਡੱਡੇ ਦੇ ਢੱਡੇ 'ਚ, ਅਤੇ ਨੰਨੇ ਅਤੇ ਨਾਨੇ 'ਚ ਫਰਕ ਕੀ ਆ, ਬੱਚਿਆਂ ਨੂੰ ਨਹੀਂ ਪਤਾ। ਸਿਹਾਰੀ ਅਤੇ ਬਿਹਾਰੀ 'ਚ ਫਰਕ ਕੀ ਹੈ, ਬੱਚਿਆਂ ਨੂੰ ਨਹੀਂ ਪਤਾ। ਸੋ ਬੱਚਿਆਂ ਨੂੰ ਲਿਖਤੀ ਸਿਖਾਉਣ ਦੇ ਲਈ, ਸ਼ੁੱਧ ਭਾਸ਼ਾ ਸਿਖਾਉਣ ਦੇ ਲਈ ਮੈਂ ਇਹ ਉਪਰਾਲਾ ਕੀਤਾ ਗਾ। ਹੁਣ ਅੱਜ ਫਿਰੋਜ਼ਪੁਰ ਸ਼ਹਿਰ ਪਹੁੰਚਾਂਗਾ, ਕੱਲ੍ਹ ਨੂੰ ਤਰਨ ਤਰਨ ਹੁੰਦੇ ਹੋਏ ਅੰਮ੍ਰਿਤਸਰ ਪਹੁੰਚ ਜਾਣਾ, ਫਿਰ ਅੱਗੇ ਪਠਾਨਕੋਟ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਹੁੰਦੇ ਹੋਏ ਪੂਰਾ ਪੰਜਾਬ ਕਰਨਾ, ਚੰਡੀਗੜ੍ਹ 1 ਦਿਨ ਰੁਕਣਾ ਗਾ। ਸੋ ਇਸ ਕਰਕੇ ਅਜਿਹੇ ਹੀ ਉਪਰਾਲਾ ਕੀਤਾ ਗਿਆ ਜਿਸ ਨਾਲ ਜਿਹੜੇ ਨੌਜਵਾਨਾਂ 'ਚ, ਬੱਚਿਆਂ 'ਚ ਪੰਜਾਬੀ ਮਾਂ ਬੋਲੀ ਪ੍ਰਤੀ ਉਤਸ਼ਾਹ ਪੈਦਾ ਹੋ ਸਕੇ। ਤੁਹਾਨੂੰ ਕੀ ਲੱਗਦਾ ਕਿ ਸਰਕਾਰਾਂ ਦਾ ਵੀ ਇਹਦੇ ਵਿੱਚ ਦੋਸ਼ ਹੈਗੀਆਂ ਦੋਸ਼ ਹੈਗਾ ਵਾ ਕਿ ਸਕੂ ਜਿੱਦਾਂ ਸਕੂਲਾਂ ਦੇ ਵਿੱਚ ਕਈ ਸਕੂਲ ਇਹੋ ਜਿਹੇ ਹੈਗੇ ਜਿੱਥੇ ਪੰਜਾਬੀ ਬੋਲੀ ਜਿਹੜੀ ਹੈ ਨਹੀਂ ਪੜ੍ਹਨ ਦਿੱਤੀ ਜਾਂਦੀ ਹੈਗੀ, ਦੂਜੀਆਂ ਭਾਸ਼ਾਵਾਂ ਨੂੰ ਜਿਹੜਾ ਅੱਗੇ ਲਿਆਇਆ ਜਾਂਦਾ? ਬਿਲਕੁਲ, ਸਰਕਾਰਾਂ ਜੇਕਰ ਚਾਹੁਣ ਤਾਂ ਪੰਜਾਬੀ ਭਾਸ਼ਾ ਨੂੰ ਇੱਕ ਲੋਕ ਲਹਿਰ ਬਣਾ ਸਕਦੇ, ਇੱਕ ਚਾਹ ਪੈਦਾ ਕਰ ਸਕਦੇ ਆ ਹਰ ਇੱਕ ਸ਼ਹਿਰ 'ਚ। ਜੇਕਰ ਕਹਿੰਦੇ ਆ ਕਿ ਨੇ ਅੱਜ ਕੱਲ੍ਹ ਨੌਜਵਾਨ ਹੈ ਜਿਹੜੇ ਉਹ ਪੰਜਾਬੀ ਮਾਂ ਬੋਲੀ ਬੋਲਣ ਤੋਂ ਨਫ਼ਰਤ ਮਹਿਸੂਸ ਕਰਦੇ ਆ, ਅਤੇ ਜੇਕਰ ਸਰਕਾਰ ਚਾਹੇ ਤਾਂ ਅਜਿਹਾ ਮਾਹੌਲ ਪੈਦਾ ਕਰ ਸਕਦੀ ਹੈ।
ਅਤੇ ਸਾਡੇ ਜਿਹੜੇ ਗੀਤਕਾਰ ਨੇ ਗਾਇਕ ਨੇ ਉਹਨਾਂ ਨੂੰ ਵੀ ਅਜਿਹਾ ਲਿਖਣ ਪ੍ਰਤੀ ਜਾਂ ਇਹਨਾਂ ਗਾਉਣ ਪ੍ਰਤੀ ਇਹਨਾਂ ਚਾਅ ਪੈਦਾ ਕਰ ਸਕਦੀ ਹੈ ਸਰਕਾਰ, ਕਿਉਂਕਿ ਉਸ ਕੋਲ ਸ਼ਕਤੀ ਹੈ, ਉਸ ਕੋਲ ਕਾਨੂੰਨ ਹੈ, ਤਾਂ ਕਾਨੂੰਨ ਨਾਲ ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਸੋ ਜੇਕਰ ਸਰਕਾਰ ਚਾਹੇ ਤਾਂ ਸਾਰੇ ਸਕੂਲਾਂ ਦੇ ਵਿੱਚ ਜੋ ਇੱਕ ਨਫ਼ਰਤ ਦਾ ਮਾਹੌਲ ਪੈਦਾ ਕੀਤਾ ਗਿਆ ਪੰਜਾਬੀ ਮਾਂ ਬੋਲੀ ਨੂੰ ਬੋਲਣ ਤੋਂ ਰੋਕਣ ਦੇ ਲਈ, ਜੇਕਰ 20 ਰੁਪਏ 50 ਰੁਪਏ ਜੁਰਮਾਨੇ ਕੀਤੇ ਜਾਂਦੇ ਜਿੱਥੇ, ਤਾਂ ਅਜਿਹਾ ਨਾ ਹੋਵੇ, ਕਿਉਂਕਿ ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਪੰਜਾਬ 'ਚ ਰਹਿੰਦੇ ਹੋਏ ਪੰਜਾਬੀ ਬੋਲਣ ਤੋਂ ਮਨਾ ਕੀਤਾ ਜਾਂਦਾ, ਕਿਹਾ ਜਾਂਦਾ ਕਿ ਇੱਥੇ ਅੰਗਰੇਜ਼ੀ ਬੋਲੋ, ਜਦੋਂ ਕਿ ਹੋਰ ਸੂਬਿਆਂ 'ਚ ਜਾ ਕੇ ਅਜਿਹਾ ਨਹੀਂ ਕੀਤਾ ਜਾਂਦਾ। ਜੇਕਰ ਤੁਸੀਂ ਕੈਨੇਡਾ ਦੇ ਵੀ ਕਿਸੇ ਸਕੂਲ 'ਚ ਆਪਣਾ ਬੱਚਾ ਲਗਾ ਦਿਉ ਤਾਂ ਉਹ ਕਹਿੰਦੇ ਆ ਕਿ ਤੁਸੀਂ ਘਰ ਪੰਜਾਬੀ 'ਚ ਬੋਲੋ ਠੇਠ, ਅਸੀਂ ਇਸ ਨੂੰ ਅੰਗਰੇਜ਼ੀ ਆਪਣੇ ਆਪ ਸਿਖਾ ਦਾਂਗੇ। ਪਰ ਇੱਥੇ ਕੀ ਹੁੰਦਾ ਕਿ ਜੇਕਰ ਅਸੀਂ ਬੱਚਾ ਆਪਣਾ ਪੜ੍ਹਾਉਣ ਲਾਉਂਦੇ ਹਾਂ ਤਾਂ ਉਹ ਕਹਿੰਦੇ ਕਿ ਤੁਸੀਂ ਘਰ ਵੀ ਅੰਗਰੇਜ਼ੀ ਪੰਜਾਬੀ ਨਹੀਂ ਬੋਲਣੀ। ਸਾਡੇ ਜਿਹੜੇ ਪਰਿਵਾਰਕ ਮੈਂਬਰ ਨੇ ਮੇਰੀ, ਉਹਨਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਘਰ ਅਜਿਹਾ ਮਾਹੌਲ ਨਾ ਬਣਾਓ। ਜੇਕਰ ਗਲੀ 'ਚ ਕੋਈ ਬੁਲਬਲੇ ਵੇਚਣ ਵਾਲਾ ਆਉਂਦਾ ਤਾਂ ਜੇਕਰ ਜਵਾਕ ਕਹਿ ਦੇਣਾ ਕਿ ਮੈਂ ਬੁਲਬਲਾ ਲੈਣਾ, ਤਾਂ ਉਹਦੀ ਉਸਦੀ ਮਾਂ ਕਹੇਗੀ ਨਹੀਂ ਪੁੱਤ ਬੈਲੂਨ ਬੋਲ, ਨਹੀਂ ਜੇਕਰ ਬੈਲੂਨ ਨਹੀਂ ਆਉਂਦਾ ਤੈਨੂੰ ਬੋਲਣਾ ਤਾਂ ਉਸ ਨੂੰ ਗੁਬਾਰਾ ਬੋਲ ਦੇ, ਬੁਲਬਲਾ ਨਾ ਬੋਲ। ਬੁਲਬਲਾ ਬੋਲਣ ਨਾਲ ਸਾਡੀ ਚਾਰ ਘਰਾਂ 'ਚ ਬੇਇੱਜ਼ਤੀ ਹੁੰਦੀ ਆ। ਸੋ ਅਜਿਹਾ ਨਹੀਂ ਹੈ, ਸਾਡੀ ਪੰਜਾਬੀ ਮਾਂ ਬੋਲੀ ਇੰਨੀ ਅਮੀਰ ਆ ਕਿ ਅਸੀਂ ਇਸ ਦੇ ਪੰਜ ਸ਼ਬਦ ਲੈ ਆਉਂਦੇ ਹਾਂ ਇੱਕ ਸ਼ਬਦ ਦੇ, ਹੋਰ ਭਾਸ਼ਾਵਾਂ ਦਾ ਇੱਕ ਸ਼ਬਦ ਹੁੰਦਾ ਅਤੇ ਸਾਡੇ ਪੰਜ ਸ਼ਬਦ ਹੁੰਦੇ ਉਸਦੇ। ਸਾਡੀ ਮਾਂ ਬੋਲੀ ਇੰਨੀ ਅਮੀਰ ਹੈ ਕਿ ਜੇਕਰ ਅਸੀਂ ਉੜਾੜਾ ਪੂਰਾ ਬੋਲਦੇ ਹਾਂ ਤਾਂ ਸਾਡੇ ਸਰੀਰ ਦੇ ਸਾਰੇ ਅੰਗਾਂ ਦੀ ਕਸਰਤ ਹੁੰਦੀ ਆ। ਸੋ ਇਸ ਕਰਕੇ ਇਸ ਨੂੰ ਬੋਲਣ ਤੋਂ, ਇਸ ਨੂੰ ਲਿਖਣ ਤੋਂ, ਇਸ ਨੂੰ ਪੜ੍ਹਨ ਤੋਂ ਇੰਨੀ ਨਫ਼ਰਤ ਨਾ ਕਰੋ ਜਿੰਨੀ ਤੁਸੀਂ ਕਰ ਰਹੇ ਹੋ। ਸੋ ਇਸ ਕਰਕੇ ਮੈਂ ਸਰਕਾਰਾਂ ਨੂੰ ਵੀ ਕਹੂੰਗਾ, ਪਰਿਵਾਰਾਂ ਨੂੰ ਵੀ ਕਹੂੰਗਾ ਅਤੇ ਨੌਜਵਾਨਾਂ ਨੂੰ ਵੀ ਕਹੂੰਗਾ ਕਿ ਆਓ ਇੱਕ ਲੋਕ ਲਹਿਰ ਬਣਾਈਏ। ਇੱਕ ਤੁਸੀਂ ਵੱਖ ਵੱਖ ਜ਼ਿਲ੍ਹਿਆਂ 'ਚ ਹੋ ਕੇ ਆਏ ਹੋ, ਸਾਡੇ ਨਾਲ ਸਾਂਝਾ ਕਰੋ ਕਿ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਜਿਹੜੀ ਹੈ ਸਾਹਮਣੇ ਨਿਕਲ ਕੇ ਆਈ ਹੋਵੇ। ਮੈਂ ਪਿੱਛੇ ਮਾਲਵਾ ਲੰਘ ਕੇ ਆਇਆ, ਅੱਗੇ ਮੈਂ ਮਾਝਾ ਜਾਣਾ ਹੈ ਅਤੇ ਫਿਰ ਮੈਂ ਦੁਆਬਾ ਵੀ ਘੁੰਮਣਾ ਗਾ। ਸੋ ਇਸ ਕਰਕੇ ਮੈਂ ਤਿੰਨੇ ਖਿੱਤਿਆਂ 'ਚ ਪੰਜਾਬ ਦੇ ਵਿੱਚ ਜਾ ਰਿਹਾ ਗਾ ਅਤੇ ਮੈਂ ਇਸ ਤੋਂ ਪਹਿਲਾਂ ਵੀ 2 ਵਾਰ ਪੂਰਾ ਪੰਜਾਬ ਘੁੰਮ ਚੁੱਕਿਆ ਗਾ। ਤਾਂ ਉਹ ਇਹਦੇ ਵਿੱਚ ਮੈਂ ਦੇਖਦਾ ਕਿ ਜਲੰਧਰ ਲੁਧਿਆਣਾ ਜਿਹੜੇ ਇਹੋ ਜਿਹੇ ਖਿੱਤੇ ਨੇ, ਇੱਥੇ ਥੋੜ੍ਹੇ ਜਿਹੇ ਹਿੰਦੀ ਬੱਚਿਆਂ ਦਾ ਪੰਜਾਬੀ ਹਿੰਦੀ ਅਤੇ ਅੰਗਰੇਜ਼ੀ ਦਾ ਰਲੇਵਾਂ ਗਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਹਿੰਦੀ ਬੋਲਦੇ ਆ, ਰਲੇਵਾਂ ਹੋ ਚੁੱਕਿਆ, ਉਹ ਕੋਈ ਵੀ ਭਾਸ਼ਾ ਨਹੀਂ ਸ਼ੁੱਧ ਬੋਲ ਰਹੇ। ਇਸ ਨਾਲ ਹਿੰਦੀ ਭਾਸ਼ਾ ਨੂੰ ਵੀ ਉਹਨਾਂ ਨੂੰ ਨੁਕਸਾਨ ਹੋ ਰਿਹਾ ਅਤੇ ਅੰਗਰੇਜ਼ੀ ਨੂੰ ਵੀ ਉਹਨਾਂ ਨੂੰ ਨੁਕਸਾਨ ਹੋ ਰਿਹਾ। ਸੋ ਇਸ ਕਰਕੇ ਮੈਂ ਅਧਿਆਪਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਬੱਚਿਆਂ ਨੂੰ ਜਦੋਂ ਸਿਖਾਉਣ ਤਾਂ ਉਹ ਹਿੰਦੀ ਭਾਸ਼ਾ ਦਾ ਸ਼ੁੱਧ ਵਿਆਕਰਨ ਸਿਖਾਉਣ, ਅੰਗਰੇਜ਼ੀ ਭਾਸ਼ਾ ਦਾ ਸਿਖਾਉਣ ਤਾਂ ਸ਼ੁੱਧ ਵਿਆਕਰਨ ਸਿਖਾਉਣ, ਪੰਜਾਬੀ ਭਾਸ਼ਾ ਦਾ ਵੀ ਸ਼ੁੱਧ ਵਿਆਕਰਨ ਸਿਖਾਉਣ। ਸੋ ਇਸ ਕਰਕੇ ਜੇਕਰ ਉਹ ਬੋਲੀ ਬੋਲਣ, ਕੋਈ ਵੀ ਬੋਲੀ ਬੋਲਣ, ਤਾਂ ਸ਼ੁੱਧ ਬੋਲਣ। ਸੋ ਇਸ ਕਰਕੇ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ ਕਿ ਵੀ ਆਓ ਇੱਕ ਲੋਕ ਲਹਿਰ ਬਣਾਈਏ ਪੰਜਾਬੀ ਮਾਂ ਬੋਲੀ ਦੇ ਲਈ। ਬਿਲਕੁਲ, ਇੱਥੇ ਤਜਿੰਦਰ ਜੀ ਪਹੁੰਚੇ ਹੈਗੇ ਆ ਮਾਨਸਾ ਤੋਂ, ਹੈ 10 ਫਰਵਰੀ ਤੋਂ ਜਿਹੜੀ ਹੈ ਸ਼ੁਰੂ ਕੀਤੀ ਹੈਗੀ ਹੈ ਅਤੇ 21 ਫਰਵਰੀ ਨੂੰ ਜਿਹੜੀ ਹੈ ਖਤਮ ਕਰਨੀ ਇਹਨਾਂ ਨੇ ਯਾਤਰਾ। ਪੰਜਾਬ ਦੇ ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਣਾ, ਫਿਰੋਜ਼ਪੁਰ ਦੇ ਵਿੱਚ ਆਏ ਆ, ਕਈ ਸਮਾਜ ਸੇਵੀ ਸੰਸਥਾਵਾਂ ਨੇ ਵੀ ਜਿਹੜਾ ਇਹਨਾਂ ਨੂੰ ਸਨਮਾਨਿਤ ਕੀਤਾ ਹੈਗਾ। ਤੁਸੀਂ ਕਿਵੇਂ ਦੇਖਦੇ ਹੋ ਫਿਰੋਜ਼ਪੁਰ 'ਚ ਤਜਿੰਦਰ ਜੀ ਆਏ ਆ, ਕਿਵੇਂ ਦੇਖਦੇ ਹੋ ਅਤੇ ਕੀ ਕਹਿਣਾ ਚਾਹੁੰਦੇ ਹੋ? ਪੰਜਾਬੀ ਸਿੱਖੀਏ ਅਤੇ ਸਿਖਾਈਏ, ਮਾਂ ਬੋਲੀ ਦਾ ਮਾਣ ਵਧਾਈਏ। ਮੈਂ ਸਮਝਦਾ ਵੀ ਜੋ ਇਹਨਾਂ ਦਾ ਉਪਰਾਲਾ ਹੈ, ਜਿਵੇਂ ਅੱਗੇ ਕਹਿ ਕੇ ਹਟੇ ਨੇ, ਸਰਕਾਰਾਂ ਨੂੰ ਵੀ ਇਹਦੇ ਪ੍ਰਤੀ ਸੁਹਿਰਦ ਹੋਣਾ ਪਏਗਾ। ਸਰਕਾਰਾਂ ਸੁਹਿਰਦ ਹੋਣਗੀਆਂ, ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ ਜਿਹੜੇ ਆ ਉਹ ਮਾਂ ਬੋਲੀ ਤੋਂ ਜਿਹੜਾ ਪਾਸਾ ਵੱਟ ਚੁੱਕੇ ਆ ਉਹ ਵਾਪਸ ਪਰਤਣਗੇ। ਮਾਂ ਬੋਲੀ ਵਾਸਤੇ ਜੋ ਇਹ ਉਪਰਾਲਾ ਕਰ ਰਹੇ ਆ ਸਰਕਾਰੀ ਪ੍ਰਾਇਮਰੀ ਸਕੂਲ ਸੈਣੀ ਵਾਲਾ ਵਰਕਸ਼ਾਪ ਵੱਲੋਂ ਔਰ ਹੋਰ ਵੀ ਸੰਸਥਾਵਾਂ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਮੈਂ ਸਮਝਦਾ ਪੰਜਾਬ ਦੇ ਸਮੁੱਚੇ ਸ਼ਹਿਰਾਂ ਵਿੱਚ ਇਹਨਾਂ ਦਾ ਸਨਮਾਨਿਤ ਕਰਨਾ ਚਾਹੀਦਾ ਔਰ ਇਹਨਾਂ ਨੇ ਜੋ ਉਪਰਾਲਾ ਵਿੱਢਿਆ ਇਹਨੂੰ ਲੋਕ ਲਹਿਰ ਬਣਾਉਣੀ ਚਾਹੀਦੀ ਹੈ ਤਾਂ ਜੋ ਪੰਜਾਬੀ ਹੈ ਸਾਡੇ ਘਰਾਂ ਦੇ ਵਿੱਚ, ਸਾਡੀ ਜਿਹੜੀ ਪੁਰਾਤਨ ਜਿਹੜਾ ਸਾਡਾ ਗੌਰਵਮਈ ਵਿਰਸਾ ਹੈ ਉਹ ਪੂਰਾ ਸਾਡਾ ਵਾਪਸ ਆ ਸਕੇ। ਬਿਲਕੁਲ, ਜਿਹੜਾ ਇਹਨਾਂ ਨੇ ਵੀ ਕਿਹਾ ਹੈਗਾ ਸਾਡੀ ਪੰਜਾਬ ਜਿਹੜੀ ਪੰਜਾਬੀ ਮਾਂ ਬੋਲੀ ਹੈਗੀ ਹੈ ਅਮੀਰ ਬੋਲੀ ਹੈਗੀ ਹੈ ਅਤੇ ਇਹ ਹਰ ਕੋਈ ਕਿਸੇ ਨੂੰ ਵੀ ਜਿਹੜਾ ਪੰਜਾਬ ਦੇ ਵਿੱਚ ਹੈਗਾ ਜਾਂ ਬਾਹਰ ਹੈਗੇ ਆ ਪੰਜਾਬੀ ਮਾਂ ਬੋਲੀ ਜਿਹੜੀ ਉਹਨੂੰ ਬੋਲਣੀ ਚਾਹੀਦੀ, ਆਪਣੀ ਮਾਂ ਬੋਲੀ ਜਿਹੜੀ ਆ ਉਹਨੂੰ ਜ਼ਰੂਰ ਬੋਲਣੀ ਚਾਹੀਦੀ ਹੈਗੀ ਹੈ। ਕੈਮਰਾ ਪਰਸਨ ਨਰੇਸ਼ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।